हाँ जी भाई, की हाल चाल है? किदा सारे वधिया हो, ठीक ठाक हो? लो भाई, 6 मई 2023 हर्षा ही सस्ती हुई पई। अल्लाह जानदा, थले जाके तुहानू विखा देना, अपने अखी वेख लियो भाई। प्याज की जिहड़ी 16 किलो की थैली है भाई, 250 की कोई नहीं लै रहा। मुफ्त प्याज रुलन दिया भाई, गाइयां वाले नहीं लै रहे। बैंगन, टमाटर, मिर्चा, धनिया, प्याज, आलू, हर शाय, टिंडी, तोरी, घिया तोरी भाई, जिहड़ी शाय भी सब्जी मंडी च आ रही है, मुफ्त विक रही है। मुफ्त, अल्लाह जानदा, मुफ्त विकदी है। जागो, होश फड़ो, लत्तां ते भार पाओ, उठो, कुछ सोचो। ये जिहड़ी सब्जी तुहानूं 100 रुपए 150 रुपए किलो लभदी है मंडियां दे विच, अल्लाह जानदा भरावा 10 रुपए 20 रुपए 25 रुपए 30 रुपए रुलन गई है, 30 रुपए, अल्लाह जानदा। आके तां वेख, बल्कि यार तुसीं अपने अपने घरे बह के मेरे चैनल ते वेखी जाओ, एक एक शाय ओरिजिनल। किसी बंदे ने अज तक इदां दा कॉन्टेंट नहीं सी शुरू किया, अलहमदुल्ला मैं किया भाई। हालांकि भाई ये बहुत बंदियां दा नुकसान हुंदा, लेकिन नुकसान उहदा ही हुंदा जिहड़ा नजायज नफाखोरी करता। जिहड़ा कल्ला ना रोजी कमाउंदा उस बंदे दा कोई नुकसान नहीं। चलो चलदे आ थले, मैं दिखा दिंदा जाके, मैं कहड़ा कोई झूठ बोलदा पिया, जाके तुहानूं विखाउंदा। प्याज रुलन दिया, आलू रुलन दिया, टमाटर रुलन दिया, मिर्चा रुलन दियां, सब्जियां रुलन दियां, मैं कोई झूठ बोलदा? चलो मेरे नाल थले जाके वेख लो, आपां अखी देख लियो अपने। चल रहे हैं भाई थले, आजो लग पता जाएगा की भाव विकदी थले। बाबा जी सलाम अलैकुम, की हाल है बाबा जी? बाबा जी जिहड़ी असल गलबात अज प्याज ना की होण दई है, ओह तो दसो जरा। है जुत्ती किन्नी क जुत्ती पै रही है? एक किन्ने दा थैली आ? जिहड़ी आ थैली आ VIP किन्ने दी विकरी आ? 300 दी ਵਿਕੀ ਜਾ ਰਹੀ ਧੜਾ ਧੜ? ਹੈ, ਦੋ ਤਿੰਨ ਵਿਕੀਆਂ 50 'ਚ। 50 ਥੈਲੀਆਂ 'ਚੋਂ ਸਿਰਫ ਦੋ ਤਿੰਨ ਥੈਲੀਆਂ ਵਿਕੀਆਂ, ਕਿੰਨੇ ਦੀ ਵਿਕ ਰਹੀ ਆ? 300 ਰੁਪਏ। ਤੇ ਘੱਟ ਤੋਂ ਘੱਟ ਕਿੰਨੇ ਦੀ ਮੁਹੱਬਤ ਕਰਕੇ ਦੇ ਦੋਗੇ? ਮੈਂ 270 ਦੀ ਵੀ, 80 ਦੀ ਵੀ, 70 ਦੀ ਵੀ ਦੇ ਦੇਣਗੇ। ਤੇ ਦੋ ਤਿੰਨ ਵਿਕੀਆਂ ਬਈ 50 'ਚੋਂ, ਇਸੇ ਪਿਆਜ਼ ਨੂੰ ਬਈ 1200 1300 ਦਾ ਆਪਾਂ ਧੜੀ ਲੈ ਕੇ ਖਾਧਾ, ਇਹੀ ਪਿਆਜ਼ ਬਾਈ ਜੀ ਆਪਣੀ ਆਪਦੀ ਜਿਹੜੀ ਕੀਮਤ ਵੀ ਨਹੀਂ ਪੂਰੀ ਕਰ ਸਕਦਾ। ਦੇਖ ਲਓ ਪਿਆ, ਪੁੱਛਦੇ ਹਾਂ ਬਾਈ ਕਿਹੜਾ, ਆਪਾਂ ਇੱਕੋ ਘਰੇ ਪੁੱਛਣਾ ਇੱਥੋਂ ਬਾਈ ਹੁਣਾਂ ਕੋ ਵੀ ਪੁੱਛਦੇ ਹਾਂ, ਇੱਧਰ ਪਿਆਜ਼ ਵੇਚ ਰਹੇ ਨੇ। ਅਸਲਾਮ ਅਲੈਕੁਮ ਪਿਆਰਿਓ, ਅੱਲਾ ਵਾਲਿਓ, ਪਿਆਜ਼ ਨਾ ਕੀ ਬਣ ਰਹੀ ਹੈ? ਪਿਆਜ਼ ਜ਼ਲੀਲ ਕਰ ਰਿਹਾ। ਆ ਜਿਹੜੀ ਬਾਈ ਜੀ ਥੈਲੀ ਕਿੰਨੇ ਦੀ ਵਿਕ ਰਹੀ? 300 ਰੁਪਏ ਦੀ ਵਿਕ ਰਹੀ ਹੈ। ਪਿਆਰ ਮੁਹੱਬਤ ਕਰਕੇ 350, ਪਿਆਰ ਮੁਹੱਬਤ ਕਰਕੇ 50 ਵਧਾ ਦਿੰਦੇ ਹੁੰਦੇ ਆ? 300 ਪੱਕਾ ਲਾ ਦਾਂਗੇ। 300 ਪੱਕਾ? ਕਾਪੀ ਦਿਖਾਈ ਜਰਾ, ਕਾਪੀ ਕਿੰਨੇ ਕਿੰਨੇ ਦੀ ਵੇਚੀ ਬਾਈ ਨੇ? ਘੱਟ ਤੋਂ ਘੱਟ 320 300 300 300 300 300 ਦੀ ਵੇਚੀ ਆ ਬਾਈ ਨੇ, ਫਿਰ ਵੀ ਆ ਪਈਆਂ ਵਾ, ਮੁਫਤ ਵਿਕ ਰਹੀ ਬਾਈ, ਮੁਫਤ। ਅਸਲਾਮ ਅਲੈਕੁਮ ਪਿਆਰਿਓ, ਅੱਲਾ ਵਾਲਿਓ, ਕੀ ਹਾਲ ਆ? ਅੱਲਾ ਵਾਲਿਓ ਮਾੜੀ ਜੀ ਚੱਲਦੀ ਚੱਲਦੀ ਬੈਂਗਣ ਦੀ ਤਰ ਬੋੜ ਦਿਓ। ਮਰੇ ਪਏ ਵਪਾਰੀ, 40 ਰੁਪਏ ਕਿਰਾਇਆ ਛਾਪਰ ਦਾ ਵਾ। ਹਾਂਜੀ, ਖਾਲੀ 40 ਰੁਪਏ ਦਾ ਬੈਂਚ ਬੈਂਗਣ, ਖਾਲੀ 40 ਰੁਪਏ ਕਿਰਾਇਆ ਪਿਆ ਤੇ ਖਾਲੀ 40 ਰੁਪਏ ਦਾ ਇੱਥੇ ਵਿਕਿਆ ਬਾਈ, ਮੈਂਗਣ ਮੁਫਤ ਹੋ ਗਿਆ, ਕੱਲਾ ਕਿਰਾਇਆ ਹੀ ਹੋ ਗਿਆ ਕਹਿ ਲੋ। ਮਾਸ਼ਾਅੱਲਾ ਬਾਈ, ਕਰੀਮ ਲਾਇਆ ਕਰ, ਫੈਰਨ ਲਵਲੀ, ਅੱਲਾ ਤੈਨੂੰ ਗੋਰਾ ਚਿੱਟਾ ਕਰ ਦੇਵੇ। ਅਸਲਾਮ ਅਲੈਕੁਮ ਪਿਆਰਿਓ, ਅੱਲਾ ਵਾਲਿਓ, ਅੱਲਾ ਵਾਲਿਓ, ਭਾਈ ਜਾਨ ਪਿਆਜ਼ ਦੀ ਜਿਹੜਾ ਰਿਪੋਰਟ ਦਿਓ, ਪਿਆਜ਼ ਨਾਲ ਕੀ ਬਣ ਰਹੀ ਹੈ? ਹਾਂਜੀ, ਜੁੱਤੀਆਂ ਪਿਆਰੀਆਂ ਜੀ, ਉਸੇ ਪਿਆਜ਼ ਨੂੰ ਜਿਹੜਾ ਮਾਮਾ ਤੂੰ ਸਾਰੇ ਜਾਨ ਤੋਂ ਮਹਿੰਗਾ ਵੇਚੀ ਜਾਂਦਾ। ਅੱਛਾ ਮਾਮੂ ਮੇਰੇ ਕੋਲ ਪਿਆ, ਮਾਮੂ ਤੇਰੇ ਵਰਗਾ ਪਿਆ ਤਾਂ ਦੇਖ ਮੇਰਾ ਮਾਮੂ ਪਿਆਰਾ, ਇੱਕ ਆਹ ਮੌਕਾ ਇੱਕ ਆਹ ਮੌਕਾ, ਹਾਏ ਹਾਏ, 400 ਰੁਪਏ ਦੀ ਵੇਚ ਰਿਹਾ ਬਾਈ, ਸਭ ਤੋਂ ਮਹਿੰਗਾ ਵੇਚ ਰਿਹਾ ਮੇਰਾ ਮਾਮਾ, ਬਹੁਤ ਨਜਾਇਜ਼ ਮੁਨਾਫਾਖੋਰੀ ਕਰਦਾ ਮਾਮਾ ਤੂੰ। ਅਸਲਾਮ ਅਲੈਕੁਮ ਭਾਈ, ਭਾਈ ਖੀਰੇ ਨਾਲ ਕੀ ਬਣ ਰਹੀ? ਭਾਈ ਕੱਲ 150 ਵੇਚਿਆ, 250 ਦਾ ਵੇਚਿਆ ਹੈਗਾ। ਹਾਏ, ਅੱਜ ਤਾਂ ਗਰੀਬਾਂ ਦੀ ਜਾਨ ਕੱਢਣੀ ਆ ਅਸੀਂ, ਜਾਨ ਕੱਢ ਦੇਣੀ, ਛੁਰੇ ਤੇਜ਼ ਕਰਾ ਲੈ, ਵੱਡੇ ਵੱਡੇ ਲਈ ਫਿਰਨਾ, ਬੱਕਰਾ ਈਦ ਬਾਈ ਲੱਗ ਕੇ ਆ ਗਈ, ਛੁਰੇ ਇਹਨਾਂ ਨੇ ਹੁਣੇ ਤੇਜ਼ ਕਰ ਲਏ, ਜਿਹੜਾ 150 ਦਾ ਵੇਚਿਆ ਅੱਜ 250 ਦਾ ਵੇਚ ਰਹੇ, ਇਧਰ ਕਲਟੀ ਹੋਇਆ ਪਿਆ ਭਾਈ, ਕੀ ਆ ਟਿੰਡੀ ਭਾਈ? ਕਿੰਨੇ ਦਾ ਛਾਪਰ? ਇਹ ਭਾਈ 200 ਰੁਪਏ ਦਾ ਛਾਪਰ। ਪੱਕੀ ਗੱਲ ਆ, ਕਿੰਨੇ ਦਾ ਵੇਚ ਰਹੇ ਵੀਰ ਜੀ? 200 ਦਾ। ਕਿੰਨਾ ਵਜ਼ਨ ਆ? 5 ਕਿਲੋ ਵਜ਼ਨ ਆ, ਕਿਆ ਬਾਤ ਹੈ, ਐਸ਼ ਕਰਾਈ ਜਾਂਦਾ ਭਾਈ, ਐਸ਼ ਕਰਾਈ ਜਾਂਦਾ। ਲੋਕ ਕੱਦੂ ਦਾ ਵੀ ਪੁੱਛ ਲਈਏ ਭਾਈ ਜਾਨ, ਕੀ ਹਾਲ ਹੈ?
ਅਸਲਾਮੁਅਲੈਕੁਮ ਕੱਦੂ ਕਿੰਨੇ ਦਾ ਵੇਖਦਾ ਪਿਆ ਜੀ? ਹਾਂਜੀ ਸਿਰਫ 50 ਦਾ ਛਾਪਰ ਕੱਦੂ ਦਾ, ਕਿਆ ਬਾਤ ਹੈ ਕਿਆ ਬਾਤ ਹੈ। ਸੁਣਾਓ ਬਾਈ ਮੇਰੀ ਗੱਲ 'ਚ ਕੋਈ ਫਰਕ ਹੋਵੇ ਜਿਹੜੀ ਗੱਲ ਕੀਤੀ ਸੀ ਤੁਹਾਨੂੰ ਕਿ ਹਾਲਾਤ ਇਹ ਹੋਏ ਪਏ। ਅਸਲਾਮ ਅਲੈਕੁਮ ਜੀ, ਪਿਆਜ਼ ਨਾਲ ਕੀ ਬਣੀ ਪਈ ਜੀ? ਹਾਂਜੀ ਲੰਮਾ ਪਿਆ ਗਿਆ, ਲੰਮਾ ਸਹਾਰੇ ਦੀ ਜ਼ਰੂਰਤ ਹੈ ਇਸੇ ਪਿਆਜ਼ ਨੂੰ। ਇਹ ਉਹੀ ਪਿਆਜ਼ ਹੈ ਜਿਹੜਾ 1200 ਧੜੀ ਵਿਕਿਆ, 300 ਰੁਪਏ ਕਿਲੋ। ਕੋਈ ਨੀ ਲੈ ਰਿਹਾ ਹੁਣ, ਹੁਣ ਨੀ ਲੈ ਰਿਹਾ, ਹੁਣ ਤੋਂ 150 ਰੁਪਏ ਧੜੀ ਨੀ ਲੈ ਰਿਹਾ, 5 ਕਿਲੋ। ਹਾਏ ਓਏ ਹਾਏ ਓਏ, ਲਓ ਸਵਾਦ ਲਓ ਭਾਈ। ਹੁਣ ਦਾ ਇੱਥੇ ਇੱਕ ਨਾ ਮੂੰਹ ਬੜਾ ਬਿੰਗਾ ਚਿਬਾਇਆ ਹੋਇਆ ਖੜਾ ਮੈਨੂੰ ਲੱਗਦਾ। ਅਸਲਾਮ ਅਲੈਕੁਮ ਭਾਈ, ਅੱਜ ਤੇ ਆਤਮਾ ਹੀ ਰੂਲੀ ਖੜੀ ਭਾਈ ਦੀ ਲੱਗਦਾ। ਰੂਲੀ ਬੜੀ ਸੌਦੇ ਬਹੁਤ ਦਿੱਕਤ ਹੀ ਕੋਈ ਨਹੀਂ ਪਿਆ, ਸਵੇਰ ਦੇ ਖਲੋਤੇ ਆ, ਧੁੱਪ ਚੜ ਗਈ ਹੈ ਭਾਜੀ। ਮੈਂ ਤੁਹਾਡਾ ਪੂਰਾ ਬਾਈ ਇਧਰੋਂ ਉਧਰੋਂ ਮਾਰ ਦਿਆਂ ਭਾਈ, ਸੌਦਾ ਕੋਈ ਨਹੀਂ ਵਿਕ ਰਿਹਾ। ਪਿਆਜ਼ ਦੇਖੋ 300 ਰੁਪਏ ਦਾ, ਕਿਉਂ ਕਹਿੰਦਾ ਜੀ 200 ਰੁਪਏ ਲਾਣਾ ਨੇ, ਹੁਣ ਦੱਸੋ ਵਪਾਰੀ ਨੂੰ ਕੀ ਦਿਆਂਗੇ ਤੇ ਅਸੀਂ ਆਪ ਕੀ। 200 ਰੁਪਏ ਦੀ ਹਾਂਜੀ 40 40 ਹਾਂਜੀ, ਉਹ 200 ਰੁਪਏ ਮੁੱਲ ਲਾ ਗਿਆ 40 ਦੇਖੋ ਭਾਜੀ। ਹਾਏ ਓਏ 200 ਰੁਪਇਆ ਮੁੱਲ ਲਾ ਕੇ ਗਿਆ ਇਹਦਾ, 200 300 ਰੁਪਏ ਅਸੀਂ ਕਹਿਤਾ, ਤਾਂ ਵੀ ਮਾਲਕ ਕਹਿੰਦੇ ਐਂਸ਼ ਤੇ ਕਰਾ ਦਿਓ ਇਹਨਾਂ, ਤਾਂ ਵੀ ਨਹੀਂ ਲੈ ਜਾ ਰਹੇ, ਤਾਂ ਵੀ ਨਹੀਂ ਲੈ ਜਾ ਰਹੇ। ਸ਼ਿਮਲਾ ਪਈ ਹੈ ਅੰਬ ਵਾਲੀ, ਸ਼ਿਮਲਾ ਅੰਬ ਅੰਬ ਵਾਲੀ ਸ਼ਿਮਲਾ ਹੁਣ ਮੰਗਾਈ ਹੈ ਤਾਜ਼ੀ, ਫੜੀ ਮੇਰਾ ਰੰਗ ਬਿਰੰਗੀ ਨਾਲ ਇਹ ਲਾਲ ਜਿਹੜੀ ਹੈ ਨਾ ਭਾਜੀ, ਸਟ੍ਰਾਬਰੀ ਦੇ ਨਾਲ ਲੱਗੀ ਸੀ, ਇਹ ਉਧਰੋਂ ਲਾ ਕੇ ਲਿਆ ਜਿਹੜਾ ਬੰਦਾ, ਹੁਣ ਵੇਖ ਰਹੀ ਕਿ ਨਹੀਂ ਹੈਂਜੀ, ਇੱਜ਼ਤ ਨਾਲ ਵੇਖਦੀ ਕਿ ਨਹੀਂ ਦੀ ਭਾਜੀ। ਅਗਲੇ ਕਹਿੰਦੇ ਨਹੀਂ ਉਹ ਸਟ੍ਰਾਬਰੀ ਦਾ ਧਿਆਨ ਮਾਰੋ ਤੇ ਰਹਿੰਦੇ ਕਰਕੇ ਐਕਸ਼ਨ। ਚਲ ਵੀ ਚਲ, ਆ ਸਬਜ਼ੀਆਂ ਲੱਗੀਆਂ ਪਈਆਂ, ਕੱਦੂ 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 ਭਾਜੀ, ਹੱਥ ਹੱਥ ਜੜਾ ਤੇ ਜੜਾ ਤੇ ਨੇ 60 ਰੁਪਏ ਦਾ ਕੋਈ ਨਹੀਂ ਲੈ ਰਿਹਾ ਭਾਜੀ। 60 ਰੁਪਏ ਦਾ ਯਾਰ, 60 ਰੁਪਏ ਦਾ ਪਿਆਜ਼ ਤੇ ਲੈਂਦਾ ਕੋਈ ਨਹੀਂ ਪਿਆ ਭਾਜੀ। ਭਾਜੀ 60 ਦਾ ਕਿੰਨਾ ਕੁ ਵੇਖਦਾ ਪਿਆ, ਲਿਆ ਪਏ ਆ ਇਹ ਪਏ ਨੇ ਭਾਈ 50, ਸਵੇਰ ਦੇ ਕਿੰਨੇ ਵੇਚੇ? 60 60 ਦੇ 60 60 ਦੇ 50 ਵੇਚੇ ਨੇ, 50 30 ਵੇਚੇ ਨੇ ਭਾਜੀ, ਮੰਦੇ ਹੋਏ ਪਏ ਨੇ ਮੰਨ ਲਓ, ਤੇ ਆਪਾਂ ਅੱਲਾ ਦੀ ਕਸਮੇ ਬਾਹਰ ਬਾਜ਼ਾਰਾਂ 'ਚ ਕੋਈ ਨਹੀਂ ਮੰਦਾ ਹੋਇਆ। ਇੱਕ ਮੈਸੇਜ ਦੇ ਦੇ ਉਹਨਾਂ ਵਾਸਤੇ ਜਿਹੜੇ ਇੱਥੋਂ ਸਸਤਾ ਲੈ, ਕੀ ਮੈਸੇਜ ਦੇਵਾਂ ਜੀ? ਟੀਮਾਂ ਦਾ ਮੂੰਹ ਬਣਿਆ ਨਜ਼ਰ ਨਹੀਂ ਆ ਰਿਹਾ, ਅੱਜ ਉਹ ਮੈਨੂੰ ਕਹਿ ਰਿਹਾ ਕਿ ਕੀ ਇਹ ਸੌਦਾ ਨਹੀਂ ਵੇਖ ਰਿਹਾ। ਮੈਂ ਕਿਹਾ ਸਦਮਾ ਹੋਇਆ ਬੜਾ ਜ਼ਾਲਮ, ਅੱਲਾ ਖੈਰ ਕਰੇਗਾ, ਅੱਲਾ ਵਾਰਿਸ ਮੌਲਵੀ ਸਾਹਿਬ, ਅੱਲਾ ਵਾਰਿਸ ਐਸ਼ ਕਰਾਓ, ਤੁਸੀਂ ਤਾਂ ਐਸ਼ ਕਰਾਓ। ਉਹ ਭਾਈ ਗਾਂ ਕੋਈ ਕਰਾਵੇ ਨਾ ਕਰਾਵੇ, ਇੱਥੇ ਮੰਡੀ 'ਚ ਤਾਂ ਐਸ਼ ਹੋਵੇ, ਗਾਹਾਂ ਕੋਈ ਕਰਾਵੇ ਨਾ ਕਰਾਵੇ, ਅਸੀਂ ਤਾਂ ਐਸ਼ ਕਰਾਈਏ। ਆਲੂ ਦਾ ਵੀ ਤੁਹਾਨੂੰ ਪੁੱਛਾ ਦਈਏ, ਆਲੂ ਦਾ ਇੱਥੇ ਬਾਬਾ ਜੀ ਕੋਲੋਂ ਪੁੱਛਦੇ ਹਾਂ। ਅਸਲਾਮ ਅਲੈਕੁਮ ਬਾਬਾ ਜੀ, ਬਜ਼ੁਰਗੋ ਕੀ ਹਾਲ ਆ ਪਿਆਰਿਓ? ਅੱਲਾ ਵਾਲਿਓ ਆਲੂ ਦੇ ਨਾਲ ਕੀ ਬਣ ਰਹੀ ਆ, ਮਹਿੰਗਾ ਕਿ ਸਸਤਾ? ਮਹਿੰਗਾ ਕਿੰਨੇ ਰੁਪਏ ਵਾਲਾ, ਵੱਧ ਤੋਂ ਵੱਧ ਮਹਿੰਗਾ ਜਿਹੜਾ ਤੇ ਸਸਤੇ ਤੋਂ ਸਸਤਾ ਹੈ ਯਾਰ ਆਲੂ, 350 ਪੈ ਰਿਹਾ। ਅੱਛਾ ਇੱਕ ਮਿੰਟ, ਤੂੰ ਆ ਕਿੰਨੇ ਰੁਪਏ ਕਿਲੋ ਨਾਲ ਲਿਆ ਬੀਜਾ ਨੂੰ? ਛੋਟਾ ਆਲੂ ਤੇ ਤੂੰ ਲੈ ਇਹ ਰਿਹਾ ਤੇ ਰੇਟ ਤੂੰ ਤਾਂ ਦੱਸ ਰਿਹਾ, ਵੱਧ ਵੀ ਤੂੰ ਜਾ ਕੇ ਉੱਥੇ ਟਪਾ ਦੇਵੇਂ ਯਾਰ। ਦੇਖ ਲੋ ਮੌਕੇ ਤੇ ਫੜ ਲਿਆ ਚੋਰ, ਫੜ ਲਿਆ ਬਾਈ ਮੌਕੇ ਤੇ ਭਾਈ, ਦਸਤੀ ਵੀਡੀਓ ਬਣਾਉਣ ਲੱਗਾ ਬਾਬਾ, ਰੇਟ ਜੈਨੂਇਨ ਦੱਸਣ ਲੱਗਾ ਬਾਈ, ਕਹਿੰਦਾ ਉਹ ਨਾ ਬਾਈ ਨਾ ਸਾਨੂੰ ਉੱਥੇ ਫੜ ਲੈਂਦੇ ਆ। ਇੱਕ ਮਿੰਟ ਹੁਣ ਮੇਰੀ ਗੱਲ ਸੁਣ ਲਾ, ਹਾਂ ਬਾਬਾ ਆਪਾਂ ਨੂੰ ਸਾਰੇ ਕੋਲ ਸਹੀ ਦੱਸਦੇ ਬਜ਼ੁਰਗੋ, ਕੀ ਰੇਟ ਪਾ ਰਹੇ ਤੇ ਚੰਗੇ ਤੋਂ ਚੰਗਾ 250, ਚੰਗੇ ਤੋਂ ਚੰਗਾ ਪੁੱਛਦਾ ਪਿਆ 350, ਮਾਠਾ 250, ਉਸ ਤੋਂ ਮਾਠਾ 200, ਤੇ ਤੂੰ ਕਿਹੜਾ ਲੈ ਰਿਹਾ? ਹਾਂ ਦਰਮਿਆਨਾ ਹੀ ਵੇਚੀ, ਦਰਮਿਆਨਾ ਲੈ ਕੇ ਹਾਈ ਵਾਲਾ ਰੇਟ ਨਾ ਵੇਚੀ, ਮੈਂ ਤੈਨੂੰ ਦੱਸਤਾ। ਇੱਥੇ ਆ ਬਾਈ ਜ਼ਰਾ ਤੂੰ, ਅਸਲਾਮ ਅਲੈਕੁਮ, ਆਓ ਆ ਬਾਈ। ਮੈਂ ਉੱਤੇ ਜਦੋਂ ਛੱਤ ਤੇ ਬੈਠਾ ਸੀ ਥੱਲੇ ਲੇਰਾਂ ਮਾਰੀ ਜਾਂਦਾ ਸੀ ਬਾਈ, ਮੇਰੀ ਸੁਣ ਲਾ, ਆ ਮੇਰੀ ਸੁਣ ਲਾ, ਆ ਗਿਆ ਬਾਈ ਦੱਸ ਕੀ ਆ। ਹਾਂਜੀ ਬਾਈ ਬੈਠੋ, ਕੀ ਹਾਲ, ਥੱਲੇ ਬਹਿ ਜਾਓ, ਬੈਠੋ ਬਹਿ ਜਾਓ ਬਹਿ ਜਾਓ। ਹਾਂਜੀ ਕਿਵੇਂ ਲਾਇਆ ਮਟਰ? ਹੈ 1000 ਰੁਪਏ ਧੜੀ, 200 ਰੁਪਏ ਕਿਲੋ, ਅੱਲਾ ਦਾ ਖੌਫ ਤੈਨੂੰ ਹੈ ਨੀ ਕਿਸੇ ਪਾਸੇ, ਕੋਈ ਸ਼ੈ ਨੀ ਮਹਿੰਗੀ, ਤੂੰ ਮਟਰ ਵੇਚੀ ਜਾਂਦਾ 1000 ਰੁਪਏ ਧੜੀ, ਕਿੱਥੋਂ ਆ ਰਿਹਾ? ਲਾਹੌਰੋਂ, ਲਾਹੌਰੋਂ ਆ ਰਿਹਾ ਮਟਰ ਬਾਈ, ਤਾਜ਼ੀ ਲਾਹੌਰੋਂ ਆ ਰਿਹਾ ਮਟਰ ਸਵਾਦ ਚੋਂ ਬਾਈ, ਤੇਰੇ ਮਾਰਾਂ ਮੈਂ ਜੁੱਤੀਆਂ, ਤੇਰੇ ਕੰਨ ਫੜਾ ਲਵਾਂ, ਮਟਰ ਤੂੰ ਵੇਚ ਰਿਹਾ, ਇਹਨੂੰ ਇਹ ਨਹੀਂ ਪਤਾ ਮਟਰ ਆ ਕਿੱਥੋਂ ਰਿਹਾ। ਮੈਂ ਦੁਬਾਰਾ 3-4 ਵਾਰੀ ਦੁਹਰਾ ਕੇ ਪੁੱਛਿਆ, ਮੈਂ ਕਿਹਾ ਕਿੱਥੋਂ ਆ ਰਿਹਾ, ਆਖੇ ਲਾਹੌਰੋਂ, ਕਹਿੰਦਾ ਕੀ ਰੇਟ ਆ? ਰੇਟ ਬਾਈ ਨੇ ਸਹੀ ਦੱਸਿਆ, ਕਿਉਂਕਿ ਬਾਈ ਇਹੀ ਰੇਟ ਵਿਕ ਰਿਹਾ, ਇਹ ਨਹੀਂ ਬਾਈ ਨੂੰ ਪਤਾ ਕਿੱਥੋਂ ਆ ਰਿਹਾ। ਕਿੱਡਾ ਤੂੰ ਪਿਆਰਾ ਲੱਗ ਰਿਹਾ ਯਾਰ,
ਭਾਈ ਟਮਾਟਰ ਦਾ ਕੀ ਰੇਟ ਬਾਜ਼ਾਰ ਆ ਚੱਲ ਰਿਹਾ? ਬਾਜ਼ਾਰ ਚ ਵੀਰ 30 ਰੁਪਏ ਕਿਲੋ ਵੇਚਣਦੇ ਤੇ 40 ਰੁਪਏ ਛਾਪਰ ਵੀ ਕਹਿੰਦੇ ਆ। ਬਾਜ਼ਾਰ ਚ 30 ਰੁਪਏ ਕਿਲੋ ਆ, ਇੱਥੇ 40 ਦਾ ਛਾਪਰ। ਤੇਰੀ ਕਿਆ ਬਾਤ ਹੈ ਬਾਈ, ਕਿਆ ਬਾਤ ਹੈ, 40 ਦਾ ਛਾਪਰ। ਬਾਬਾ ਜੀ ਪਸੰਦ ਨਹੀਂ ਆਇਆ? ਬਾਬਾ ਜੀ ਲੰਡਾ ਨਹੀਂ ਪਸੰਦ ਹੈ? ਨਹੀਂ ਪਸੰਦ ਬਾਬਾ ਜੀ ਨੂੰ? ਇੱਥੇ 40 ਦਾ ਵੀ ਪਸੰਦ ਨਹੀਂ ਆ ਰਿਹਾ, ਬਾਜ਼ਾਰੋਂ 30 ਦਾ ਬਾਈ ਕਿਲੋ ਲੈ ਲੈਣਾ। ਕਿਆ ਬਾਤ ਹੈ! ਅਸਲਾਮ ਅਲੈਕੁਮ ਬਾਈ ਜਾਨ, ਕੀ ਹਾਲ ਆ ਪਿਆਰੇ? ਤੁਸੀਂ ਕੱਲ ਮੈਨੂੰ ਇੱਕ ਗੱਲ ਕਹੀ ਸੀ, ਜ਼ਰਾ ਵੀਡੀਓ 'ਚ ਦੱਸੋ ਉਸ ਡਾਕਟਰ ਸਾਹਿਬ ਤੱਕ ਤਾਂ ਪਹੁੰਚੇ, ਖੁੱਲ ਕੇ ਦੱਸੋ। ਚਲੋ ਅੱਲਾ ਖੈਰ ਕਰੇ, ਆ ਜਾਣ ਤੇ ਮੈਨੂੰ ਸਟੋਰੀ ਸਾਰੀ ਦੱਸਣ ਕੀ ਸੂਰਤ ਹਾਲ ਆ, ਤੇ ਅੱਗੋਂ ਫਿਰ ਆਪਾਂ ਕਰ ਲੈਣੇ ਆ। ਹੈਲੋ, ਉਹਦਾ ਇਲਾਜ ਆਪਾਂ ਜ਼ਿੰਮੇਦਾਰੀ ਨਾਲ ਕਰਾਵਾਂਗੇ, ਨਹੀਂ ਤਾਂ ਉੱਥੇ ਨਹੀਂ ਗੰਗਾ ਰਾਮ ਚੋਂ ਨਾ ਹੋਇਆ ਤੇ ਇੱਥੋਂ ਆਪਾਂ ਕਿਤੋਂ ਕਰਾ ਲਾਂਗੇ, ਜਾਂ ਭਾਵਲਪੁਰੋਂ ਕਰਾ ਲਾਂਗੇ, ਉਹਦਾ ਇਲਾਜ ਕਰਾਵਾਂਗੇ। ਉਹਨਾਂ ਨੂੰ ਸੱਦ ਲਾ ਤੂੰ, ਸੁਭਾ ਇਨਸ਼ਾਅੱਲਾ ਤੁਹਾਡੇ ਮੱਥੇ ਲੱਗ। ਲਾਹੌਰ ਵਾਲੇ ਡਾਕਟਰ ਦਾ ਨਾਂ ਤੈਨੂੰ ਯਾਦ ਆ ਕੀ ਦੱਸਿਆ ਸੀ ਉਹਨੇ? ਉਮਰ ਫਰੂਕ। ਹਾਂ ਉਮਰ ਫਰੂਕ, ਡਾਕਟਰ ਉਮਰ ਫਰੂਕ ਸਾਹਿਬ, ਗੱਲ ਸੁਣਦੇ ਪਿਓ, ਮਰਜ਼ੀ ਆ ਤੁਹਾਡੀ ਸਰ। ਬੰਦੇ ਭੇਜੇ ਸੀ, ਬੱਚਾ ਭੇਜਿਆ, ਉਹਦੀ ਵਾਲਦਾ ਗਈ ਉੱਥੇ, ਕਿਸੇ ਨੇ ਗੱਲ ਨਹੀਂ ਸੁਣੀ ਗੰਗਾ ਰਾਮ ਹਸਪੀਟਲ ਦੇ ਵਿੱਚ ਉਹਨਾਂ ਦੀ। ਬਹਰਹਾਲ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਅਸੀਂ ਕਿਸੇ ਦਾ ਕੋਈ ਗਿਲਾ ਨਹੀਂ ਕਰਦੇ, ਉਹਨਾਂ ਨੂੰ ਵਾਪਸ ਸੱਦ ਲਾ, ਆਪਾਂ ਹੋਰੋਂ ਇਲਾਜ ਕਰਾ ਲਾਂਗੇ ਇਨਸ਼ਾਅੱਲਾ। ਹਾਂ ਸੋਹਣਿਆ, ਨਹੀਂ ਲਈ ਜਾਂਦਾ 200 ਦੀ ਵੀ, ਹੈ 200 ਦੀ ਵੀ ਨਹੀਂ ਲੈਣ ਦਿਆ। ਉਹ ਇੱਕ ਵਾਰੀ ਪੁੱਛ ਲਾ ਆਵਾਜ਼ ਮਾਰ ਕੇ, ਮਿੰਤਾ ਕਰ ਲਿਆ ਹੈ, ਬੰਦੀਆਂ ਮਿੰਤਾ ਕਰ ਲਿਆ, ਲੈ ਗਿਆ 200 ਦੀ ਨਹੀਂ ਲੈ ਲਿਆ। ਆਲੋ ਆ ਜਾ ਹੱਥਰ, 200 ਰੁਪਏ ਦਾ ਲੈ ਤੋੜੀ, 300 ਦੀ ਮਿਲੀ ਆ, 70 ਰੁਪਏ ਦਾ ਲੈ ਜਾ। ਸਾਰੀ ਵਿਕ ਗਈ ਨਾ, ਥੋੜੀਆਂ ਜਿਹੀਆਂ ਰਹਿ ਗਈਆਂ। ਕਿੰਨੀਆਂ ਵੇਚੀਆਂ? 210 210। ਕਿੰਨੀਆਂ ਵੇਚੀਆਂ? 48 48 ਵੇਚੀਆਂ, 40 ਰਹਿ ਗਈਆਂ। ਚਲੋ ਅੱਲਾ ਖੈਰ ਕਰੇ, ਠੀਕ ਹੋ ਗਿਆ। ਲੋ ਸਾਰੀ ਦੁਨੀਆ ਦੇ ਕੰਮ ਮੁੱਕ ਜਾਣੇ, ਚਾਚੇ ਦਾ ਚਾਹ ਦਾ ਕੱਪ ਨਹੀਂ ਮੁੱਕਣਾ। ਕੀ ਹਾਲ ਆ ਚਾਚਾ? ਲੈ ਮੁਕਾ ਦੇ ਯਾਰ, ਆਪ ਹੀ ਮੁਕਾ ਦੇ, ਚੱਲਦੀ ਵੀਡੀਓ ਮੁੱਕ ਗਈ। ਲੋ ਬਈ ਸ਼ੁਕਰ ਅਲਹਮਦੁਲਿਲਾ। ਸੁਣਾਓ ਚਾਚਾ ਜੀ, ਕੀ ਹਾਲ ਆ? ਚਾਚਾ ਜੀ ਕਹਿੰਦੇ ਮੰਡੀ ਅੱਜ ਤੇ ਲੁੱਟ ਕੇ ਲੈ ਗਏ ਲੋਕੀ, ਲੁੱਟ ਕੇ ਲੈ ਗਏ। ਲੈ ਬਈ ਕੀ ਰੇਟ ਪਾਇਆ ਸੀ ਅੱਜ ਟਮਾਟਰ ਲਾਲ ਚੂਹਾ? 20 ਰੁਪਏ ਕਿਲੋ। ਤੂੰ ਪਾ ਆਲੂ? ਆਲੂ 400 ਰੁਪਏ ਦੜੀ, 80 ਰੁਪਏ ਕਿਲੋ। ਬਈ ਇਹਨੂੰ ਜਿਸ ਤਰ੍ਹਾਂ ਇਹਨੂੰ ਤੁਰੇ ਆਓ, ਰੇਟ ਚੜਦਾ ਹੀ ਜਾਂਦਾ। ਨਹੀਂ ਬਾਬਾ ਜੀ, 400 ਰੁਪਏ ਦੜੀ ਆਲੂ ਦੇ, ਆਲੂ ਵੇਖਾਂ, ਅੱਛਾ ਨਵੀਂ ਸ਼ਹਿਰ, ਜਦੋਂ ਨਵੀਂ ਸ਼ਹਿਰ ਹੈ, ਮੁੱਲ ਵੀ ਨਵਾਂ ਆਏ ਹੋਏ ਸ਼ਾਮੀ ਬਾਈ। ਲਓ ਜੀ, ਉਹ ਬੰਦਿਆਂ ਦਾ ਜੈਨਵਨ ਤੈਨੂੰ ਸਲਾਮ, ਤੇ ਉਹਨਾਂ ਬੰਦਿਆਂ ਨੇ ਤੈਨੂੰ ਸਲੂਟ ਕੀਤਾ ਔਰ ਸਲਾਮ ਪੇਸ਼ ਕੀਤਾ ਕਿ ਬੜੀ ਗੱਲ ਆ, ਇੱਕ ਮਜ਼ਦੂਰ ਬੰਦਾ ਜਿਹੜਾ ਮਜ਼ਦੂਰੀ ਕਰਦਾ ਮੰਡੀ ਦੀ, ਬਾਅਦ ਚੋਂ ਜਾ ਕੇ ਇੱਕ ਖੇਲ ਨੂੰ ਇੰਨੀ ਇੱਜ਼ਤ ਦਿੰਦਾ ਕਿ ਉਹਦੇ ਵਾਸਤੇ ਟਾਈਮ ਕੱਢ ਕੇ ਜਾ ਕੇ ਬੰਦੇ ਇਕੱਠੇ ਕਰਦਾ, ਟੂਰਨਾਮੈਂਟ ਕਰਦਾ। ਤੇਰੇ ਸਲਾਮ ਆ ਬਾਈ, ਆਸਟ੍ਰੇਲੀਆ ਚੋਂ ਤੇ ਇੰਗਲੈਂਡ ਚੋਂ। ਅਸੀਂ ਤਾਂ ਹਮੇਸ਼ਾ ਬਾਈ, ਹੈਲੋ ਆ ਬਾਈ ਜੀ, ਸਾਡਾ ਬਹੁਤ ਹੀ ਪੁਰਾਣਾ ਬੰਦਾ ਵਾ, ਇਹ ਗੁੰਗਾ ਵਾ, ਬੋਲਦਾ ਨਹੀਂ ਉਹ, ਲੇਕਿਨ ਸ਼ਾਦਾਤਾ ਵਾ, ਯਾਰਾਂ ਦਾ ਯਾਰ ਆ। ਹਾਂ ਓਕੇ, ਕੱਲ ਮੰਗਣੀ ਕਰ ਰਹੇ ਹਾਂ ਦੀ। ਹਾਂ ਦੱਸ ਇਹਨੂੰ ਕਹਿ, ਕੱਲ ਮੰਗਣੀ ਕੀਤੀ ਹੈ। ਹਾਂ ਮੰਗਣੀ ਕਰਕੇ ਆਏ ਆ ਬਾਈ। ਹਾਂ ਸਹੇਲੀ ਨਹੀਂ, ਮੰਗਣੀ, ਕਿਆ ਬਾਤ ਹੈ, ਮੇਰੇ ਯਾਰ ਦੀ ਮੰਗਣੀ ਹੋ ਗਈ ਆ। ਮੁਬਾਰਕ ਹੋਵੇ ਇਹਨੂੰ, ਮੁਬਾਰਕ ਦੇ ਮੇਰੇ ਵੱਲੋਂ। ਚਲੋ ਓਕੇ, ਠੀਕ ਹੋ ਗਿਆ।